बस एक गल है महाराज, जिवें गैंगस्टरां गुंगस्टरां नाल सारा, मैं तां कहिंदा आड़ी भी माड़ी है यार। नहीं आड़ी नहीं माड़ी, उन्हां नाल खड़दे आ बंदे। मगर मैं सुना इक गल दस्सदा, हां मन रब ना करे हां, खालसे कोले तां सिद्धी जी गल गल है वी मौत दीआं गल्लां ही हुंदीआं। ठीक है, होर नहीं कोई गल। मान लो थोड़ी मौत नहीं हुंदी, थोड़ा कतल हो गया, ठीक है, ते मेरे तो अज लिखा लो थोड़े जत्थे चो, किसे बंदे दी इन्नी हिम्मत नहीं जाके लिखा लो। जे थोड़ी यारी किसी मोने बंदे ना हुई, उन्हें भूत पहलो गाने का सिवा भूत। अच्छा, मैं कहना 100% असि चीजें प्रत्याई। मैं इंटरव्यू हुई सी मूसे वाले का, उन्हें जिक्र किया पत्रकार ने, मैं क्या गा के गया सी लैन के रिवेंज, आपे पिछे मेरे बहुत है। हाँ ठीक है, भी जा भी जो मैं मर गया मेरे पिछे बंदे बहुत है बदला लैन के। हाँ मैं क्या कोई एक बंदा जिन्हें दौर सू धमकी दी, मैं मेरे ने कोई लिहाज नहीं सिद्धू मूसे वाले ना, पर नजायज मारना धक्का हो गया परिवार। सच्ची मैं कहते टैटू बन के मैं बाहवां ते उन्हां दीआं फोटोआं ते गल्लां नहीं है। ठीक है, दूजी गल तो प्यो ने यह कहा भी जो सिद्धू मूसे वाले की मौत का बदला लूगा उन्हें 2 करोड़ रुपया दूंगा। हाँ ठीक है, हाँ लै लेने दिता, वो तो जाना नहीं बलकौर सिंह नहीं दिता जाना, सवाल ही पैदा। ठीक है, जूस बहुत तो महाराज लॉरेंस बिश्नोई ने काम कराया है ना। असल ना यह की गलबात चलती आही है जी हम मेरे से बीत रही है। हाँ जहाँ ये लॉरेंस मूसे वाला वा, हाँ ਇਹ ਦਵਿੰਦਰ ਬੰਬੀਹੇ ਗਰੁੱਪ ਨਾਲ ਵਰਤਦਾ ਸੀ ਮੂਸੇ ਵਾਲਾ। ਹਾਂ ਮੂਸੇ ਵਾਲਾ ਇਹਨੇ ਬੰਬੀਹਾ ਗਾਇਆ ਵੀ ਸੀ। ਹਾਂ ਦਵਿੰਦਰ ਬੰਬੀਹੇ ਨਾਲ ਵਰਤਦਾ ਸੀ। ਹਾਂ ਦਵਿੰਦਰ ਬੰਬੀਹੇ ਨੂੰ ਤਾਂ ਮਿਲਿਆ ਹੀ ਨਹੀਂ, ਉਹ ਤਾਂ ਸਾਡੇ ਘਰੇ ਹੀ ਰਹਿੰਦਾ ਰਿਹਾ, ਅਸੀਂ ਇਕੱਠੇ ਹੀ ਰਹੇ ਹਾਂ। ਠੀਕ ਹੈ, ਦਵਿੰਦਰ ਇਹ ਜਿੰਨੇ ਆ ਇਹ ਬੰਬੀਹੇ ਪਿੰਡ ਦਾ ਬੰਬੀਹੇ ਦਾ ਬੰਬੀਹਾ ਭਾਈ, ਹੁਣ ਵੀ ਬੰਬੀਹੇ ਮਿਲੂਗਾ ਇਹ। ਕੌਣ ਦਵਿੰਦਰ? ਉਹਦਾ ਤਾਂ ਇਨਕਾਊਂਟਰ ਹੋ ਗਿਆ ਸੀ, ਮਾਰਤਾ ਸੀ ਉਹਦਾ। ਅੱਛਾ, ਫਿਰ ਹੁਣ ਕੌਣ ਚਲਾ ਰਿਹਾ ਉਹਦਾ ਗਰੁੱਪ? ਉਹੀ ਮੈਂ ਤੁਹਾਨੂੰ ਦੱਸਦਾ ਸਾਰਾ ਕੁਛ, ਆਪਾਂ ਨੂੰ ਇਹਨਾਂ ਦੀਆਂ ਹਿਸਟਰੀਆਂ ਸਾਰਿਆਂ ਦਾ ਨਹੀਂ ਪਤਾ। ਕਹਿੰਦਾ ਦਵਿੰਦਰ ਹੀ ਐਸਾ ਬੰਦਾ ਸੀ ਜਿਹੜਾ ਇਸ ਮੌਕੇ ਪਾਕਿਸਤਾਨ ਉੱਠ ਜਾਂਦਾ ਸੀ, ਸਵੇਰੇ ਸਮਾਨ ਲੈ ਕੇ ਬਣਿਆ ਪਾਕਿਸਤਾਨ। ਇਹ ਰਿਪੋਰਟਾਂ ਪੈ ਜੇ ਸੀ ਤੇ ਜਿਹੜਾ ਦਵਿੰਦਰ ਬੰਬੀਹਾ ਸੀ ਉਹਦੇ ਗਰੁੱਪ ਦੇ ਨਾਲ ਇਹਦੀ ਸਾਂਝ ਸੀ। ਠੀਕ ਹੈ, ਦਵਿੰਦਰ ਬੰਬੀਹੇ ਦੇ ਗਰੁੱਪ ਨੂੰ ਜੇਲ੍ਹ 'ਚ ਸਿੱਧੂ ਮੂਸਾਲਾ ਪੈਸੇ ਭੇਜ ਦਿੰਦਾ ਸੁੱਖ ਪਈ ਤਾਂ ਬੁੱਢੇ ਭੁੱਸੇ ਪਿੰਡ ਵਾਲੇ। ਠੀਕ ਹੈ, ਇਹਨਾਂ ਦੇ ਜਿਹੜੇ ਬੰਦੇ ਆ ਉਹਨਾਂ ਨੂੰ ਬਾਹਰ ਵੀ ਮਣੀ ਦਿੰਦਾ ਰਿਹਾ। ਜਿਹੜਾ ਲੋਰੈਂਸ ਸੀ ਉਹ ਮੂਸੇ ਵਾਲੇ ਨੂੰ ਇਹ ਗੱਲ ਕਹਿੰਦਾ ਵੀ ਤੂੰ ਭਾਵੇਂ ਸਾਨੂੰ ਪੈਸੇ ਨਾ ਦੇ ਪਰ ਸਾਡੀ ਐਂਟੀ ਪਾਰਟੀ ਦੇ ਬੰਦਿਆਂ ਨੂੰ ਤੂੰ ਸ਼ਹਿ ਨਾ ਦੇ। ਓ ਅੱਛਾ, ਹੁਣ ਮੈਂ ਜੇ ਕੋਈ ਬੰਦਾ ਮੂਸੇ ਵਾਲਾ ਫਿਰ ਉਹਨਾਂ ਨੂੰ ਪੈਸੇ ਪੂਸੇ ਵੀ ਦਿੰਦਾ ਉਹ ਬੰਬੀਹੇ ਨੂੰ असल ਦੇ ਵਿੱਚ ਉਹਨੂੰ ਦੋਨਾਂ ਨੂੰ ਦੇਣੇ ਚਾਹੀਦੇ ਸੀ। ਸਹੀ ਹੈ ਵੀ ਦੋਵਾਂ ਨੂੰ ਖੁਸ਼ ਰੱਖਦਾ, ਦੋਵਾਂ ਨੂੰ ਖੁਸ਼ ਰੱਖਦਾ ਤੇ ਆਪਦਾ। ਦੂਜੀ ਗੱਲ, ਦੋਵਾਂ ਦੇ ਪੈਸੇ ਬੰਦ ਕਰਕੇ ਉਹ ਕਰੋੜ ਰੁਪਈਆ ਹੋਰ ਵਧਾ ਦਿੰਦਾ ਗੌਰਮੈਂਟ ਨੂੰ ਦਿੰਦਾ ਤੇ ਆਪਦੇ ਨਾਲ 2 ਗੱਡੀਆਂ ਬੁਲਟ ਪਰੂਫ ਕਮਾਂਡੋ ਰੱਖ ਦਿੰਦਾ, ਫਿਰ ਵੀ ਬਚ ਜਾਂਦਾ। ਬਾਕੀ ਉਹ ਲਿਖੀ ਜਿਹੜੀ ਉਹ ਤਾਂ ਹੋਣੀ ਆ, ਪਰ ਸਲਾਹ ਹੀ ਰਹਿ ਜਾਂਦੀਆਂ ਉਹ ਆਪਾਂ ਕਰੀ ਜਾਂਦੇ ਹੁਣ। ਬਿਲਕੁਲ, ਹੈ ਨਾ, ਜਿਹਦੀ ਧੁਰ ਦਰਗਾਹ ਹੋਈ ਚਿੱਠੀ ਪਾਠ ਗਈ ਆ, ਬਸ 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 ਉਹਨੇ ਕਿੱਥੇ ਰਹਿਣਾ। ਵਾਹਿਗੁਰੂ, ਇਹ ਗੱਲਾਂ ਮਾਰ ਜਾਂਦਾ ਹੁਣ ਉਹ ਕਹਿੰਦੇ ਯਾਰ ਵੀ ਜੇ ਇਹ ਆਪਣੀ ਐਂਟੀ ਪਾਰਟੀ ਨੂੰ ਮਜ਼ਬੂਤ ਕਰਦਾ ਪਹਿਲਾਂ ਇਹਨੂੰ ਠੋਕ। ਬਸ ਉਹ ਗਿਆ ਉੱਧਰੋਂ ਦਵਿੰਦਰ ਬੰਬੀਹੇ ਗਰੁੱਪ ਦਾ ਜਿਹੜਾ ਮੁਖੀ ਉਹ ਚੇਂਜ ਹੋ ਗਿਆ। ਬੰਬੀਹਾ ਨਹੀਂ ਨਹੀਂ ਮਰਿਆ ਨਹੀਂ, ਦਵਿੰਦਰ ਬੰਬੀਹਾ ਤਾਂ ਇੱਧਰ ਮਾਰਿਆ 13-14 ਚ ਸ਼ਾਇਦ, ਇੱਥੇ ਮਾਰਿਆ ਗਿੱਲਪੁਰ ਚ ਪਿੰਡ ਵੱਲ ਰਾਮਪੁਰੇ ਪੂਰ ਕੋਲ। ਅੱਛਾ, ਕਿਵੇਂ ਸੀ ਬੰਦਾ ਯਾਰ ਦਿਲ ਦਾ? ਉਹ ਬੰਦਾ ਬਹੁਤ ਵਧੀਆ ਬੰਦਾ ਸੀ। ਅੱਛਾ ਜੀ, ਇੱਦਾਂ ਵੀ ਜੇ ਮੰਨ ਲਓ ਵੀ
ਉਹ ਆਪਦੀ ਦੁਸ਼ਮਣੀ ਦਾ ਘੱਟ ਹੁੰਦਾ ਸੀ ਇਹਨੂੰ ਆਏ ਹੁੰਦੇ ਮੇਰੇ ਯਾਰ ਨੂੰ ਕਿਸੇ ਨੇ ਮਾੜਾ ਬੋਲਿਆ ਸੀ ਮੈਂ ਉਹ ਮਾਰਦਾ ਬਸ ਇੰਨੀ ਸੀ ਥੋੜ੍ਹਾ ਟਾਈਮ ਚੱਲਿਆ ਅਤੇ ਬਹੁਤ ਕਤਲ ਕੀਤੇ ਉਹਨੇ ਕਹਿ ਕਹਿ ਕੇ ਦੱਸ ਦੱਸ ਕੇ ਵੀ ਆਹ ਬੰਦਾ ਇੱਦਾਂ